सुप्रीम कोर्ट ऑफ इंडिया साल 2005 दे विच मिनिस्ट्री ऑफ ह्यूमन रिसोर्स डिवेलपमेंट नू कमेटी बनाउण दीआं हिदायतां दिंदी है कि एक कमेटी का गठन किया जाए जो कि स्टूडेंट पॉलिटिक्स दे विच मसल पावर मनी पावर एंड क्रिमिनल आस्पैक्ट जो स्टूडेंट पॉलिटिक्स का है उन्हें कंट्रोल करने के लिए कुछ गाइडलाइनस बनावे और रिकमेंडेशन सुप्रीम कोर्ट नू दवे। स्टूडेंट पॉलिटिक्स की गलबात नू अगे जारी रखने के लिए लिंग दो कमेटी नू समझना बहुत जरूरी है बिकॉज लिंग दो कमेटी दीआं रिकमेंडेशन जो ऑल टूगैदर ही यूनिवर्सिटी एंड कॉलेजेस दे विच फॉलो हो गईआं सीगीआं उन्हां दे नाल स्टूडेंट पॉलिटिक्स दे विच एक तरह ना रूपरेखा बदल गई स्टूडेंट पॉलिटिक्स की एंड स्टूडेंट्स ते काफी इंपैक्ट इन्हां गाइडलाइनस करके पिया। यूनिवर्सिटी कैंपसिस या कॉलेज कैंपसिस दे विच लगातार आपां इस लिंडो कमेटी दीआं गाइडलाइनस दे खिलाफ और फेवर दे विच दोनों तरह दीआं कॉन्वर्सेशन कैंपसिस और कॉलेजेस दे विच देखदे आ रहे हैं। सो लिंडो कमेटी दीआं रिकमेंडेशनस नूं पढ़न और समझन तों पहलां इत्थे इह गल समझणी बहुत जरूरी है कि सुप्रीम कोर्ट नूं इन्नी जरूरत क्यों पई कि उन्हां ने एक स्पैशल कमेटी दा गठन कीता और उस कमेटी ने गाइडलाइनस दित्तियां और उन्हां गाइडलाइनस नूं सारे पासे फॉलो कर दित्ता गया। साल 2003 दे विच केरला दे सेंट थॉमस कॉलेज दे विच बी ए सैकेंड ईयर दा स्टूडेंट जिहदा नाम सोजान फ्रेंसिस सीगा और उस कॉलेज दे विच उस चुनिया हुआ सदस्य सीगा स्टूडेंट यूनियन दा एग्जाम देण जांदा है तो उन्हूं एग्जाम तो मना कर दिता जांदा है। कॉलेज दे प्रिंसीपल उन्हूं एग्जाम च एंट्री डिनाई कर देंदे आ। हालांकि इत्थे कंट्रोलर ऑफ एग्जामीनेशन वालों उन्हूं एक प्रोविजनल परमिशन दिती गई सी कि वह एग्जाम दे सकदा है बट बावजूद इस दे भी प्रिंसीपल ने इस गल दा हवाला लैंदे होए कि उस बच्चे दी अटेंडेंस पूरी नहीं सी उन्हूं एग्जामीनेशन च बैठन तो मना कर दिता जांदा है जिस तो नाराज होके वह बच्चा केरला दी हाई कोर्ट दे विच एक पटीशन दायर करदा ते उत्थे ओ कहंदा है कि मेरे नाल गलत होया और मेरी प्रिंसिपल ने जो कि एक पोलिटिकली मोटिवेशन दे अंडर आके मेरे नाल एक तरह दा बदला कढ़िया किसी गल दा क्योंकि मैं एक पोलिटिकली एक्टिव स्टूडेंट हाँ ऑन कैंपस क्योंकि वह बच्चा स्टूडेंट फैडरेशन ऑफ इंडिया दे नाल एसोसीएटड सीगा कि मैनू ये गलत होया मेरे नाल मेरे एग्जाम की परमिशन नहीं रुकनी चाहिए सी। सो इस केस दे विच केरला हाई कोर्ट ने उस प्रिंसीपल दे हक दे विच फैसला सुनाया सी कि वह प्रिंसीपल अपनी जगह ते बिल्कुल ठीक सी क्योंकि बच्चे की अटेंडेंस पूरी नहीं सी इस करके उस बच्चे नू एग्जाम नहीं देन दिता जा सकता सी। नाल दी नाल उस बच्चे ने क्योंकि इस तरह दे भी एलीगेशन लगाए सी प्रिंसीपल ते कि क्योंकि वह बच्चा पोलिटिकल एक्टिविटीज दे विच एक पार्टी दे नाल एसोसिएटेड है इस करके प्रिंसीपल ने पोलिटिकली मोटिवेट होके उहदे नाल इस तरह कीता है। तां इन्हां गल्लां दे सवाल दे विच काफी क्वेश्चन कोर्ट रूम च अराइज हुंदे आ। उहनां दे विच एक ए वी क्वेश्चन अराइज हुंदा है कि क्यों ना कॉलेजेस नूं इस गल दी परमिशन दे दित्ती जावे कि पोलिटिकल पार्टीज नाल एसोसिएटेड कोई भी एक्टिविटीज कैंपस ते नहीं होण दित्तियां जा सकदियां क्योंकि इहदे नाल इनडिसिप्लिन क्रिएट हुंदा ते होर बहुत तरह दा केओस पैदा हो सकदा है कैंपस दे विच। और नाल दी नाल इह वी सवाल उठे कि की इदां करन दे नाल किते स्टूडेंट्स दे फंडामेंटल राइट कॉन्स्टिट्यूशन ऑफ इंडिया दे आर्टिकल 19(1)(a) एंड सी दे विच उहनां दा फंडामेंटल राइट आ उहदी किते उलंघना तां नहीं होएगी। सो इस दा फैसला सुनाउंदे होए हाई कोर्ट ऑफ केरला ने ए फैसला भी नाल सुनाया कि प्रिंसीपल्स नूं हक होना चाहिदा है कि वह अपनी मर्जी दे नाल एक कोड ऑफ कंडक्ट अपने कॉलेजेस दे विच बना सकन डिसिप्लिन रखण दे लई किसी भी तरह की कोई भी बच्चों वालों न्यूसेंस क्रिएट होने तो रोकण दे लई वह अपना एक कोड ऑफ कंडक्ट कॉलेजेस दे विच बना के लागू कर सकन। नाल दी नाल हाई कोर्ट ऑफ केरला ने यह भी कहा कि इस तरह करन दे नाल बच्चियां दा स्टूडेंट्स दा फंडामेंटल राइट वायलेट नहीं हुंदा क्योंकि कैंपस दे विच डिसिप्लिन क्रिएट करना प्रिंसिपल्स दी जिम्मेवारी है ते प्रिंसिपल्स नूं परमिशन होनी चाहिदी है टू मेक देयर ओन कोड ऑफ कंडक्ट फॉर टीचिंग एंड नॉन टीचिंग स्टाफ ताकि यूनिवर्सिटी दा माहौल कॉलेज दा माहौल वधिया बनिया रहे। सो इस केस दे विच उस प्रिंसिपल नूं कोर्ट ने सही ठहराया और यह भी कहा कि उस प्रिंसिपल का एक्शन कोई भी पोलिटिकली मोटिवेटेड एक्शन नहीं सी रादर ऑन द बेसिस ऑफ कि उस बच्चे की अटेंडेंस घट सी इस करके उस बच्चे नूं एग्जाम्स च नहीं बैठन दिता जाना एक बिल्कुल सही एक्शन सी प्रिंसिपल वालों। सो एक केस बहुत लंबा खिंचता है यूनिवर्सिटी एडमिनिस्ट्रेशन वालों भी बहुत काउंटर एफीडेविट्स फाइल किए जाते हैं ते जो प्रिंसिपल सीगे केरला दे सारे कॉलेजेस दे वो एक स्पैशल रिट पटीशन दायर करते हैं जिहदे विच वो एक पर्टिकुलर सिस्टम दी इलेक्शंस करवाउण दा एक पर्टिकुलर ढंग दी मंग करदे आ और अपनियां रिकमेंडेशंस भी उस रिट पटीशन दे विच दिंदे आ। सो ए यूनिवर्सिटियां दी और कॉलेजेस दी इस लड़ाई दे विच ए केस सुप्रीम कोर्ट तक पहुंचदा है। यूनिवर्सिटियां दा इहदे विच की रोल सीगा बिकॉज
ਇਹ ਜਿੰਨੇ ਵੀ ਕਾਲਜ ਸੀ ਇਹ ਯੂਨੀਵਰਸਿਟੀਜ਼ ਦੇ ਨਾਲ ਐਫੀਲੀਏਟਡ ਕਾਲਜਸ ਸੀਗੇ ਸੋ ਯੂਨੀਵਰਸਿਟੀਜ਼ ਦਾ ਕਹਿਣਾ ਇਹ ਸੀਗਾ ਕਿ ਜੋ ਵੀ ਉਹਨਾਂ ਦੀ ਸਿੰਡੀਕੇਟ ਫੈਸਲੇ ਕਰਦੀ ਹੈ ਉਹੀ ਫੈਸਲੇ ਇਹਨਾਂ ਕਾਲਜਸ 'ਚ ਲਾਗੂ ਹੋਣਗੇ ਜਦਕਿ ਇੱਥੇ ਕੋਰਟ ਨੇ ਕਾਲਜਸ ਨੂੰ ਆਪਣਾ ਅਲੱਗ ਇੱਕ ਕੋਡ ਆਫ ਕੰਡਕਟ ਬਣਾਉਣ ਦੀ ਪਰਮਿਸ਼ਨ ਦੇ ਦਿੱਤੀ ਸੀ ਉਹਨਾਂ ਨੂੰ ਇੱਕ ਚੁਆਇਸ ਦੇ ਦਿੱਤੀ ਸੀ ਕਿ ਅਗਰ ਉਹਨਾਂ ਦੀ ਮਰਜ਼ੀ ਹੈ ਤਾਂ ਉਹ ਕਾਲਜਸ ਦੇ ਵਿੱਚ ਇਲੈਕਸ਼ਨ ਕਰਵਾ ਸਕਦੇ ਆ ਆਪਣੇ ਆਪਣੇ ਮਾਹੌਲ ਨੂੰ ਕਾਲਜ ਦੇ ਮਾਹੌਲ ਨੂੰ ਮੱਦੇਨਜ਼ਰ ਰੱਖਦੇ ਹੋਏ ਜਾਂ ਨਹੀਂ ਵੀ ਕਰਵਾ ਸਕਦੇ ਔਰ ਜੋ ਵੀ ਇਲੈਕਸ਼ਨਸ ਦਾ ਸਿਸਟਮ ਹੋਏਗਾ ਇੱਥੇ ਜਿਹੜੇ ਕਾਲਜਸ ਦੇ ਪ੍ਰਿੰਸੀਪਲ ਸੀ ਉਹ ਪਾਰਲੀਮੈਂਟਰੀ ਢੰਗ ਦੇ ਨਾਲ ਇਲੈਕਸ਼ਨ ਚਾਹੁੰਦੇ ਸੀ ਜਦਕਿ ਕੇਰਲਾ ਦੀਆਂ ਯੂਨੀਵਰਸਿਟੀਜ਼ ਦੇ ਵਿੱਚ ਉਸ ਟਾਈਮ ਪ੍ਰੈਜ਼ੀਡੈਂਸ਼ੀਅਲ ਸਿਸਟਮ ਦੇ ਅੰਦਰ ਇਲੈਕਸ਼ਨਸ ਹੁੰਦੇ ਸੀ ਔਰ ਇੱਥੇ ਕਾਲਜਸ ਦੇ ਪ੍ਰਿੰਸੀਪਲ ਦਾ ਮੰਨਣਾ ਸੀ ਕਿ ਜਿਹੜੇ ਪ੍ਰੈਜ਼ੀਡੈਂਸ਼ੀਅਲ ਸਿਸਟਮ ਆ ਉਹਦੇ ਨਾਲ ਬੱਚਿਆਂ ਦੇ ਵਿੱਚ ਐਨਾਰਕੀ ਟਾਈਪ ਸਿਚੁਏਸ਼ਨ ਪੈਦਾ ਹੁੰਦੀ ਹੈ ਔਰ ਬਹੁਤ ਕੇਓਸ ਪੈਦਾ ਹੁੰਦਾ ਸੋ ਯੂਨੀਵਰਸਿਟੀ ਨੇ ਇੱਥੇ ਬਹੁਤ ਕਾਊਂਟਰ ਐਫੀਡੈਵਿਟਸ ਫਾਈਲ ਕੀਤੇ ਕਿ ਜੋ ਸਿੰਡੀਕੇਟ ਦਾ ਫੈਸਲਾ ਹੈ ਜੋ ਕਿ ਪ੍ਰੈਜ਼ੀਡੈਂਸ਼ੀਅਲ ਸਿਸਟਮ ਸੀ ਉਹਦੇ ਅਧੀਨ ਹੀ ਸਾਰੇ ਕਾਲਜਸ ਦੇ ਵਿੱਚ ਇਲੈਕਸ਼ਨ ਸਟੂਡੈਂਟ ਯੂਨੀਅਨ ਦੇ ਹੋਣੇ ਚਾਹੀਦੇ ਆ ਸੋ ਇਹ ਕਾਊਂਸਿਲ ਆਫ ਪ੍ਰਿੰਸੀਪਲਸ ਵਰਸਿਜ਼ ਯੂਨੀਵਰਸਿਟੀ ਦਾ ਸਟੂਡੈਂਟ ਇਲੈਕਸ਼ਨਸ ਨੂੰ ਕਰਵਾਉਣ ਤੇ ਜਾਂ ਨਾ ਕਰਵਾਉਣ ਤੇ ਜਾਂ ਕਿਸ ਢੰਗ ਨਾਲ ਕਰਵਾਈਆਂ ਜਾਣ ਇਹ ਕੇਸ ਸਪੈਸ਼ਲ ਬੈਂਚ ਤੱਕ ਪਹੁੰਚਿਆ ਜਿੱਥੇ ਜਾ ਕੇ ਕਾਊਂਸਿਲ ਆਫ ਪ੍ਰਿੰਸੀਪਲਸ ਵੱਲੋਂ ਬਹੁਤ ਰਿਕਮੈਂਡੇਸ਼ਨਸ ਔਰ ਬਹੁਤ ਉਹਨਾਂ ਨੇ ਆਪਣੇ ਵਿਚਾਰਾਂ ਨੂੰ ਕੋਰਟ ਦੇ ਅੱਗੇ ਰੱਖਿਆ ਔਰ ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਬਹੁਤ ਇਨਡਿਸਿਪਲਿਨ ਕ੍ਰੀਏਟ ਹੁੰਦਾ ਹੈ ਨਾਲ ਦੀ ਨਾਲ ਕਾਊਂਸਿਲ ਆਫ ਪ੍ਰਿੰਸੀਪਲਸ ਵੱਲੋਂ ਉਸੇ ਸਟੂਡੈਂਟ ਦਾ ਕੇਸ ਕੋਰਟ ਨੂੰ ਦਿਖਾਇਆ ਜਾਂਦਾ ਹੈ ਕਿ ਪੋਲੀਟੀਕਲ ਐਕਟੀਵਿਟੀਜ਼ ਦੇ ਵਿੱਚ ਇੰਡਲਜ ਹੋਣ ਦੇ ਨਾਲ ਬੱਚੇ ਆਪਣੀ ਪੜ੍ਹਾਈ ਤੇ ਧਿਆਨ ਨਹੀਂ ਦਿੰਦੇ ਆਪਣੀ ਅਟੈਂਡੈਂਸ ਸ਼ਾਰਟ ਰੱਖਦੇ ਔਰ ਬਹੁਤ ਤਰ੍ਹਾਂ ਦੀਆਂ ਕ੍ਰਿਮੀਨਲ ਐਕਟੀਵਿਟੀਜ਼ ਦੇ ਵਿੱਚ ਪਾਰਟਿਸਿਪੇਟ ਕਰਨ ਲੱਗ ਜਾਂਦੇ ਉਹਨਾਂ ਦਾ ਹਿੱਸਾ ਬਣ ਜਾਂਦੇ ਆ ਸੋ ਜਦੋਂ ਇਹ ਕੇਸ ਸੁਪਰੀਮ ਕੋਰਟ ਦੀ ਬੈਂਚ ਤੱਕ ਪਹੁੰਚਿਆ ਉੱਥੇ ਜਾ ਕੇ ਕੁਝ ਗੱਲਾਂ ਡੈਫੀਨੇਟਲੀ ਬਾਹਰ ਆਉਂਦੀਆਂ ਨੇ ਜਿਹਦੇ ਵਿੱਚ ਇਹ ਸਮਝ ਆਉਂਦਾ ਹੈ ਕਿ ਪੂਰੇ ਇੰਡੀਆ ਦੇ ਵਿੱਚ ਹਰ ਇੱਕ ਕਾਲਜ ਯੂਨੀਵਰਸਿਟੀ ਦੇ ਵਿੱਚ ਬਹੁਤ ਅਲੱਗ ਅਲੱਗ ਢੰਗ ਦੇ ਨਾਲ ਇਲੈਕਸ਼ਨਸ ਹੁੰਦੇ ਆ ਸਟੂਡੈਂਟ ਇਲੈਕਸ਼ਨਸ ਕਿਤੇ ਹੁੰਦੇ ਆ ਕਿਤੇ ਇਲੈਕਸ਼ਨਸ ਬੈਨ ਹੁੰਦੇ ਆ ਕੋਈ ਇਨਡਾਇਰੈਕਟ ਢੰਗ ਨਾਲ ਕਰਾਉਂਦਾ ਤੇ ਕੋਈ ਡਾਇਰੈਕਟ ਢੰਗ ਦੇ ਨਾਲ ਕਰਾਉਂਦਾ ਸੋ ਇੱਥੇ ਮੈਨੂੰ ਲੱਗਦਾ ਕਿ ਸੁਪਰੀਮ ਕੋਰਟ ਨੇ ਫੀਲ ਕੀਤਾ ਵੀ ਕੋਈ ਵੀ ਇੱਕ ਪਰਟੀਕੂਲਰ ਸਾਡੇ ਕੋਲ ਢੰਗ ਨਹੀਂ ਆ ਕੋਈ ਗਾਈਡਲਾਈਨਸ ਨਹੀਂ ਆ ਜਿਨ੍ਹਾਂ ਦੇ ਉੱਤੇ ਸਟੂਡੈਂਟ ਇਲੈਕਸ਼ਨਸ ਨੂੰ ਇੱਕ ਤੌਰ ਇੱਕ ਪ੍ਰੋਪਰ ਸਟ੍ਰੀਮਲਾਈਨ ਵੇ ਦੇ ਨਾਲ ਕਰਵਾਇਆ ਜਾ ਸਕੇ ਸੋ ਉਸੇ ਪ੍ਰੋਸੈਸ ਨੂੰ ਸਟ੍ਰੀਮਲਾਈਨ ਕਰਨ ਦੇ ਲਈ ਮੇ ਵੀ ਇਹ ਰਿਕਮੈਂਡੇਸ਼ਨਸ ਬਣਾਈਆਂ ਗਈਆਂ ਹੋਣ ਜਿਹਦੇ ਵਿੱਚ ਮੇਨ ਮੁੱਦਾ ਜੋ ਸੁਪਰੀਮ ਕੋਰਟ ਦੇ ਵਿੱਚ ਰੱਖਿਆ ਗਿਆ ਸੀ ਇਹ ਸੀ ਕਿ ਸਟੂਡੈਂਟ ਇਲੈਕਸ਼ਨਸ ਦੇ ਵਿੱਚ ਬਹੁਤ ਕ੍ਰਿਮੀਨਲ ਐਕਟੀਵਿਟੀਜ਼ ਬੱਚਿਆਂ ਦੀਆਂ ਵੱਧਦੀਆਂ ਨੇ ਮਸਲ ਪਾਵਰ ਯੂਜ਼ ਕੀਤੀ ਜਾਂਦੀ ਹੈ ਮਨੀ ਪਾਵਰ ਯੂਜ਼ ਕੀਤੀ ਜਾਂਦੀ ਹੈ ਯੂਨੀਵਰਸਿਟੀਆਂ ਦੇ ਵਿੱਚ ਡਿਫੇਸਮੈਂਟ ਹੁੰਦੀ ਹੈ ਬੱਚਿਆਂ ਦੀ ਪੜ੍ਹਾਈ ਦਾ ਨੁਕਸਾਨ ਹੁੰਦਾ ਹੈ ਵਗੈਰਾ ਵਗੈਰਾ ਸੋ ਇਹ ਸੁਪਰੀਮ ਕੋਰਟ ਮਿਨਿਸਟਰੀ ਆਫ ਹਿਊਮਨ ਰਿਸੋਰਸ ਡਿਵੈਲਪਮੈਂਟ ਨੂੰ 2005 ਦੇ ਵਿੱਚ ਇੱਕ ਕਮੇਟੀ ਦਾ ਗਠਨ ਕਰਨ ਲਈ ਕਹਿੰਦੀ ਹੈ ਔਰ ਇਸ ਕਮੇਟੀ ਦੇ ਵਿੱਚ ਇੱਕ ਪੁਰਾਣੇ ਇਲੈਕਸ਼ਨ ਕਮਿਸ਼ਨਰ ਆਫ ਇੰਡੀਆ ਫਾਰਮਰ ਇਲੈਕਸ਼ਨ ਕਮਿਸ਼ਨਰ ਆਫ ਇੰਡੀਆ ਜੇਐਮ ਲਿੰਗਡੋ ਉਹਨਾਂ ਨੂੰ ਕਿਹਾ ਜਾਂਦਾ ਹੈ ਉਹਨਾਂ ਦੀ ਦੇਖ ਰੇਖ ਦੇ ਅਧੀਨ ਇੱਕ ਕਮੇਟੀ ਬਣਦੀ ਹੈ ਸੋ ਇਹ ਕਮੇਟੀ ਇੰਡੀਆ ਦੀਆਂ ਅਲੱਗ ਅਲੱਗ ਯੂਨੀਵਰਸਿਟੀਜ਼ ਔਰ ਸ਼ਹਿਰਾਂ ਦੇ ਵਿੱਚ ਜਾ ਕੇ ਬਹੁਤ ਚਰਚਾ ਤੋਂ ਬਾਅਦ ਕੁਛ ਰਿਕਮੈਂਡੇਸ਼ਨਸ ਫਾਈਲ ਕਰਦੀ ਹੈ ਕੁਛ ਰਿਕਮੈਂਡੇਸ਼ਨਸ ਸੁਪਰੀਮ ਕੋਰਟ ਨੂੰ ਦਿੰਦੀ ਹੈ ਸੁਜੈਸਚਨਸ ਦਿੰਦੀ ਹੈ ਕਿ ਸਟੂਡੈਂਟ ਪੋਲੀਟਿਕਸ ਨੂੰ ਬਿਹਤਰ ਬਣਾਉਣ ਦੇ ਲਈ ਇਹ ਗਾਈਡਲਾਈਨਸ ਫੋਲੋ ਹੋਣੀਆਂ ਚਾਹੀਦੀਆਂ ਨੇ ਸੋ ਸੁਪਰੀਮ ਕੋਰਟ ਵਿਦ ਇਮੀਡੀਏਟ ਇਫੈਕਟ 2006 ਦੇ ਵਿੱਚ ਉਹਨਾਂ ਨੂੰ ਐਕਸੈਪਟ ਕਰ ਲੈਂਦਾ ਔਰ 2007 ਦੇ ਵਿੱਚ ਸਾਰੇ ਕਾਲਜਸ ਐਂਡ ਯੂਨੀਵਰਸਿਟੀਜ਼ ਦੇ ਵਿੱਚ ਉਹ ਰਿਕਮੈਂਡੇਸ਼ਨਸ ਲਾਗੂ ਹੋ ਜਾਂਦੀਆਂ ਨੇ ਹੁਣ ਗੱਲ ਕਰਦੇ ਹਾਂ ਕਿ ਉਸ ਲਿੰਗਡੋ ਕਮੇਟੀ ਦੀਆਂ ਰਿਕਮੈਂਡੇਸ਼ਨਸ ਹੈ ਕੀ ਸੀ ਆਪਾਂ ਸਾਰੀਆਂ ਰਿਕਮੈਂਡੇਸ਼ਨਸ ਤਾਂ ਵਨ ਬਾਏ ਵਨ ਨਹੀਂ ਪੜਾਂਗੇ ਬਟ ਕੁਛ ਕੁ ਜੋ ਇੰਪੋਰਟੈਂਟ ਰਿਕਮੈਂਡੇਸ਼ਨ ਹੈ 8-10 ਉਹ ਇਸ ਵੀਡੀਓ ਦੇ ਵਿੱਚ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ ਸਭ ਤੋਂ ਪਹਿਲੀ ਰਿਕਮੈਂਡੇਸ਼ਨ ਇਸ ਕਮੇਟੀ ਦੀ ਇਹ ਸੀ ਕਿ ਕਿਸੇ ਵੀ ਪੋਲੀਟੀਕਲ ਪਾਰਟੀ ਦਾ ਲਿੰਕ ਸਟੂਡੈਂਟ ਇਲੈਕਸ਼ਨਸ ਦੇ ਨਾਲ ਨਹੀਂ ਹੋਏਗਾ ਨਾ ਹੀ ਕਿਸੇ ਤਰ੍ਹਾਂ ਦਾ ਰਾਜਨੀਤਿਕ ਪ੍ਰਭਾਵ ਸਟੂਡੈਂਟ ਇਲੈਕਸ਼ਨਸ ਤੇ ਪਾਇਆ ਜਾ ਸਕਦਾ ਹੈ ਨਾਲ ਦੀ ਨਾਲ ਉਹਨਾਂ ਨੇ 75% ਅਟੈਂਡੈਂਸ ਮੈਂਡੇਟਰੀ ਕਰ ਦਿੱਤੀ ਸੀ ਉਹਨਾਂ ਦੇ ਲਈ ਜੋ ਸਟੂਡੈਂਟ ਇਲੈਕਸ਼ਨਸ ਦੇ ਵਿੱਚ ਆਪਣੇ ਆਪ ਨੂੰ ਕੈਂਡੀਡੇਟ ਰੱਖਣਾ ਚਾਹੁੰਦੇ ਆ ਸੋ 75% ਅਟੈਂਡੈਂਸ ਬਹੁਤ ਜ਼ਰੂਰੀ ਹੈ ਜੇ ਕਿਸੇ ਨੇ ਸਟੂਡੈਂਟ ਯੂਨੀਅਨਸ ਦੇ ਵਿੱਚ ਆਪਣੇ ਆਪ ਨੂੰ ਆਫਿਸ ਬੇਅਰਰ ਦੀ ਪੋਸਟ ਦੇ ਲਈ ਨੋਮੀਨੇਸ਼ਨ ਭਰਨੀਆਂ ਨੇ ਇੱਥੇ ਏਜ ਲਿਮਿਟ ਵੀ ਸੈੱਟ ਕਰ ਦਿੱਤੀ ਗਈ ਸਟੂਡੈਂਟਸ ਦੇ ਲਈ ਅਗਰ ਉਹ ਗ੍ਰੈਜੂਏਸ਼ਨ ਦਾ ਸਟੂਡੈਂਟ ਹੈ ਤਾਂ 17-22 ਸਾਲ ਦੀ ਏਜ ਤੱਕ ਉਹ ਪਾਰਟਿਸਿਪੇਟ ਕਰ ਸਕਦਾ ਅਗਰ ਉਹ ਪੋਸਟ ਗ੍ਰੈਜੂਏਸ਼ਨ ਦਾ ਸਟੂਡੈਂਟ ਹੈ ਤਾਂ 24-25 ਸਾਲ ਦੀ ਉਮਰ ਉਹਦੀ ਹੋਣੀ ਚਾਹੀਦੀ ਹੈ ਐਂਡ ਅਗਰ ਉਹ ਕੋਈ ਰਿਸਰਚ ਦਾ PhD ਦਾ ਸਟੂਡੈਂਟ ਹੈ ਰਿਸਰਚ ਫੈਲੋ ਹੈ ਤਾਂ ਉਹਨੂੰ 28 ਸਾਲ ਦੀ ਉਮਰ ਹੋਣੀ ਚਾਹੀਦੀ ਹੈ ਇਸ ਤੋਂ ਜ਼ਿਆਦਾ ਉਮਰ ਹੋਏ ਤਾਂ ਉਹ ਨਹੀਂ ਪਾਰਟਿਸਿਪੇਟ ਕਰ ਸਕਦਾ ਅਗਲੀਆਂ ਰਿਕਮੈਂਡੇਸ਼ਨ ਇਹ ਸੀ ਕਿ ਸਟੂਡੈਂਟਸ 5,000 ਤੋਂ ਵੱਧ ਖਰਚਾ ਨਹੀਂ ਕਰਨਗੇ ਆਪਣੀ ਇਲੈਕਸ਼ਨ ਕੰਪੇਨ ਦੇ ਡਿਊਰਿੰਗ 6-8 ਵੀਕਸ ਦੇ ਵਿੱਚ ਇਲੈਕਸ਼ਨ ਹੋਣੇ ਜ਼ਰੂਰੀ ਹੈ ਜਿਸ ਦਿਨ ਤੋਂ ਕਲਾਸਿਸ ਸਟਾਰਟ ਹੋ ਜਾਂਦੀਆਂ ਨਵੇਂ ਬੈਚ ਦੀਆਂ
ਨਾਲ ਦੀ ਨਾਲ ਇਹ ਵੀ ਕਿਹਾ ਗਿਆ ਕਿ ਜੋ ਇਲੈਕਸ਼ਨ ਕੰਪੇਨ ਦਾ ਟਾਈਮ ਹੈ ਉਹ ਵੀ 1 ਮਹੀਨੇ ਤੋਂ ਘਟਾ ਕੇ ਇੱਕ ਤਰ੍ਹਾਂ ਨਾਲ ਇੱਕ ਹਫਤੇ ਦਾ ਹੀ ਟਾਈਮ ਸਟੂਡੈਂਟਸ ਨੂੰ ਮਿਲਦਾ ਇਲੈਕਸ਼ਨ ਕੰਪੇਨ ਕਰਨ ਦਾ। ਯੂਨੀਵਰਸਿਟੀਜ਼ ਨੂੰ ਸਪੈਸ਼ਲ ਹਦਾਇਤਾਂ ਦਿੱਤੀਆਂ ਗਈਆਂ ਕਿ ਲੀਡਰਸ਼ਿਪ ਟ੍ਰੇਨਿੰਗ ਪ੍ਰੋਗਰਾਮ ਬੱਚਿਆਂ ਦੇ ਲਈ ਯੂਨੀਵਰਸਿਟੀ 'ਚ ਹੋਣਾ ਚਾਹੀਦਾ ਹੈ ਤਾਂ ਕਿ ਸਟੂਡੈਂਟਸ ਦੇ ਵਿੱਚ ਨਿਊ ਲੀਡਰਸ਼ਿਪਸ ਦੀਆਂ ਸਕਿੱਲਸ ਨੂੰ ਇਨਕਲਕੇਟ ਕੀਤਾ ਜਾ ਸਕੇ। ਨਾਲ ਦੀ ਨਾਲ ਯੂਨੀਵਰਸਿਟੀਆਂ ਦੇ ਵਿੱਚ ਗ੍ਰੀਵੀਅੰਸ ਰਿਡਰੈਸਲ ਸਿਸਟਮ ਬਣਾਇਆ ਗਿਆ ਕਿ ਅਗਰ ਚੋਣਾਂ ਦੇ ਸੰਬੰਧੀ ਕੋਈ ਵੀ ਸ਼ਿਕਾਇਤ ਕੋਈ ਵੀ ਮੁੱਦਾ ਹੈ ਤਾਂ ਯੂਨੀਵਰਸਿਟੀ ਦੀ ਐਡਮਿਨਿਸਟ੍ਰੇਸ਼ਨ ਦੇ ਕੁਛ ਚੁਣੇ ਹੋਏ ਮੈਂਬਰ ਜਿਹਦੇ ਵਿੱਚ ਕੋਈ ਸਟੂਡੈਂਟ ਵੀ ਹੋ ਸਕਦੇ ਨੇ ਉਹ ਇਸ ਮੁੱਦਿਆਂ ਨੂੰ ਅੰਦਰ ਸੋਲਵ ਕਰਨ ਦੀ ਕੋਸ਼ਿਸ਼ ਕਰਨਗੇ। ਇਹਦੇ ਵਿੱਚ ਇੱਕ ਹੋਰ ਰਿਕਮੈਂਡੇਸ਼ਨ ਬਹੁਤ ਵੱਡੀ ਅਹਿਮੀਅਤ ਵਾਲੀ ਹੈ ਕਿ ਅਗਰ ਕੋਈ ਵੀ ਸਟੂਡੈਂਟ ਅਗਰ ਉਹਦੇ 'ਤੇ ਕਿਸੇ ਵੀ ਤਰ੍ਹਾਂ ਦੇ ਕੋਈ ਕ੍ਰਿਮੀਨਲ ਕੇਸ ਦਾਇਰ ਹੈ ਉਹ ਦਾਇਰ ਉਸ ਕੇਸ ਦੇ ਵਿੱਚ ਉਹ ਦੋਸ਼ੀ ਹੋਵੇ ਨਾ ਹੋਵੇ ਦੈਟਸ ਅ ਡਿਫਰੈਂਟ ਸਟੋਰੀ। ਮਤਲਬ ਅਗਰ ਕੋਈ ਵੀ ਕ੍ਰਿਮੀਨਲ ਕੇਸ ਦਾਇਰ ਹੈ ਤਾਂ ਉਹ ਇਹ ਇਲੈਕਸ਼ਨਸ ਕੰਟੈਸਟ ਨਹੀਂ ਕਰ ਸਕਦਾ। ਨਾਲ ਦੀ ਨਾਲ ਇਸ ਕਮੇਟੀ ਦੀਆਂ ਰਿਕਮੈਂਡੇਸ਼ਨਸ ਨੇ ਇਹ ਵੀ ਕਿਹਾ ਕਿ ਜੋ ਸਟੂਡੈਂਟਸ ਆਪਣੇ ਪੈਂਫਲੇਟਸ ਬਣਾਉਣਗੇ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਪੋਸਟਰ ਬਣਾਉਣਗੇ ਉਹ ਹੱਥ ਨਾਲ ਬਣਿਆ ਹੋਣਾ ਚਾਹੀਦਾ ਨਾ ਕਿ ਪ੍ਰਿੰਟਡ ਹੋਣਾ ਚਾਹੀਦਾ। ਔਰ ਯੂਨੀਵਰਸਿਟੀ ਦੀ ਡੀਫੇਸਮੈਂਟ ਨਹੀਂ ਹੋਣੀ ਚਾਹੀਦੀ, ਉਹਨਾਂ ਪੋਸਟਰਸ ਨੂੰ ਹਰ ਥਾਂ ਤੇ ਨਹੀਂ ਲਗਾਉਣਾ ਚਾਹੀਦਾ। ਔਰ ਯੂਨੀਵਰਸਿਟੀ ਕੈਂਪਸ ਤੋਂ ਬਾਅਦ ਜਾਂ ਕਾਲਜ ਕੈਂਪਸ ਤੋਂ ਬਾਅਦ ਤੁਹਾਡੀ ਸਟੂਡੈਂਟ ਬੋਡੀ ਇਲੈਕਸ਼ਨਸ ਦੀ ਕੰਪੇਨ ਨਹੀਂ ਜਾਣੀ ਚਾਹੀਦੀ। ਸੋ ਇਹ ਸੀਗੀਆਂ ਕੁਛ ਕੁ ਰਿਕਮੈਂਡੇਸ਼ਨ ਲਈ ਦੋ ਕਮੇਟੀ ਦੀਆਂ ਜਿਨ੍ਹਾਂ ਨੂੰ ਸਟੂਡੈਂਟਸ ਵੱਲੋਂ ਓਪਨ ਆਰਮਸ ਦੇ ਨਾਲ ਸਵਾਗਤ ਨਹੀਂ ਕੀਤਾ ਗਿਆ, ਕਿਉਂਕਿ ਅਗਰ ਆਪਾਂ ਬੱਚਿਆਂ ਨਾਲ ਗੱਲ ਕਰਦੇ ਹਾਂ ਜਾਂ ਕੁਛ ਪੁਰਾਣੀਆਂ ਰਿਪੋਰਟਸ ਪੜ੍ਹਦੇ ਹਾਂ ਤਾਂ ਪਤਾ ਚੱਲਦਾ ਹੈ ਕਿ ਸਟੂਡੈਂਟਸ ਇਹਨਾਂ ਰਿਕਮੈਂਡੇਸ਼ਨਸ ਦੇ ਖਿਲਾਫ ਆ ਔਰ ਉਹ ਸੋਚਦੇ ਨੇ ਕਿ ਇਹ ਜੋ ਰਿਕਮੈਂਡੇਸ਼ਨਸ ਔਰ ਇਹ ਗਾਈਡਲਾਈਨਸ ਆ ਇਹ ਸਟੂਡੈਂਟਸ ਨੂੰ ਰਿਸਟ੍ਰਿਕਟ ਕਰਦੀਆਂ ਆ, ਉਹਨਾਂ ਨੂੰ ਇੱਕ ਤਰ੍ਹਾਂ ਨਾਲ ਬੰਨ੍ਹ ਕੇ ਰੱਖਣ ਵਾਲੀਆਂ ਜ਼ੰਜੀਰਾਂ ਟਾਈਪ ਇਹ ਰਿਕਮੈਂਡੇਸ਼ਨਸ ਨੂੰ ਉਹ ਲੈਂਦੇ ਨੇ। ਉਹਨਾਂ ਦਾ ਕਹਿਣਾ ਇਹ ਹੈ ਕਿ ਜੋ ਡੈਮੋਕ੍ਰੇਟਿਕ ਸਟਰਕਚਰ ਆ ਯੂਨੀਵਰਸਿਟੀਆਂ ਆ ਜੋ ਸਟੂਡੈਂਟ ਬੋਡੀ ਇਲੈਕਸ਼ਨਸ ਦਾ ਹੋਣਾ ਚਾਹੀਦਾ ਹੈ ਇੱਕ ਤਰ੍ਹਾਂ ਨਾਲ ਉਹ ਡੈਮੋਕ੍ਰੇਟਿਕ ਸਟਰਕਚਰ ਨੂੰ ਲਿਮਿਟ ਕੀਤਾ ਜਾ ਰਿਹਾ ਇਹਨਾਂ ਗਾਈਡਲਾਈਨਸ ਦੇ ਥਰੂ। ਇਹ ਹੈ ਤਾਂ ਮੇਅਰ ਗਾਈਡਲਾਈਨ ਸੀਗੀਆਂ ਯੂਨੀਵਰਸਿਟੀਆਂ ਦੇ ਲਈ, ਬਟ ਯੂਨੀਵਰਸਿਟੀਜ਼ ਔਰ ਕਾਲਜਸ ਨੇ ਇਹਨਾਂ ਨੂੰ ਐਜ਼ ਇਟ ਇਜ਼ ਹੀ ਲਾਗੂ ਕਰ ਦਿੱਤਾ। ਸਟੂਡੈਂਟਸ ਦੀ ਨਾਰਾਜ਼ਗੀ ਨੂੰ ਦਿਖਾਉਣ ਦੇ ਲਈ ਮੈਂ ਇੱਥੇ ਸਿਰਫ ਦੋ ਕੇਸਿਸ ਦਾ ਐਗਜ਼ਾਮਪਲ ਲਊਂਗੀ। ਇੱਕ ਕੇਸ ਹੈ JNU ਦਾ ਔਰ ਦੂਸਰਾ ਕੇਸ ਹੈ ਪੰਜਾਬ ਯੂਨੀਵਰਸਿਟੀ ਤੋਂ ਫਾਈਲ ਕੀਤੀ ਗਈ ਹੋਈ ਇੱਕ ਰਿਟ ਪਟੀਸ਼ਨ। JNU ਦੇ ਵਿੱਚ ਕਿਉਂਕਿ ਇਸ ਰਿਕਮੈਂਡੇਸ਼ਨ ਦੇ ਵਿੱਚ ਇੱਕ ਖਾਸ ਰਿਕਮੈਂਡੇਸ਼ਨ ਇਹ ਸੀ ਕਿ ਕੋਈ ਬੱਚਾ ਸਿਰਫ ਇੱਕ ਵਾਰ ਹੀ ਇਲੈਕਸ਼ਨ ਕੰਟੈਸਟ ਕਰ ਸਕਦਾ ਹੈ, ਬਾਰ ਬਾਰ ਨਹੀਂ। ਕਿਸੇ ਵੀ ਸਟੂਡੈਂਟ ਨੂੰ ਸਿਰਫ ਇੱਕ ਵਾਰ ਹੀ ਇਲੈਕਸ਼ਨ ਕੰਟੈਸਟ ਕਰਨ ਦੀ ਪਰਮਿਸ਼ਨ ਦਿੱਤੀ ਜਾਂਦੀ ਹੈ। ਜੋ JNU ਹੈ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਦੇ ਵਿੱਚ 4 ਸਾਲ ਇਲੈਕਸ਼ਨ ਬੈਨ ਰਹੇ ਸੀਗੇ 2008 ਤੋਂ 2012 ਦੇ ਵਿੱਚ। 2008 ਦੇ ਵਿੱਚ JNU ਦੇ ਵਿੱਚ ਇਲੈਕਸ਼ਨ ਸੁਪਰੀਮ ਕੋਰਟ ਵੱਲੋਂ ਬੰਦ ਕਰਦੇ ਗਏ ਸੀ ਫੋਰ ਨੋਨ ਕੰਪਲਾਈਂਸ ਵਿਦ ਲਿੰਡੋ ਗਾਈਡਲਾਈਨਸ। ਸਟੂਡੈਂਟ ਯੂਨੀਅਨ ਜੋ JNU ਦੀਆਂ ਸੀ ਉਹਨਾਂ ਨੇ ਸਾਫ਼ ਮਨਾ ਕਰਤਾ ਸੀ ਕਿ ਉਹਨਾਂ ਨੇ ਕਿਹਾ ਸੀ ਕਿ ਅਸੀਂ ਆਪਣੀ ਯੂਨੀਵਰਸਿਟੀ ਦੀ ਜੋ ਕੌਂਸਟੀਟਿਊਸ਼ਨ ਆ ਉਹਦੇ ਹਿਸਾਬ ਦੇ ਨਾਲ ਇਲੈਕਸ਼ਨ ਲੜਾਂਗੇ, ਨਾ ਕਿ ਅਸੀਂ ਲਿੰਡੋ ਕਮੇਟੀ ਦੀਆਂ ਰਿਕਮੈਂਡੇਸ਼ਨਸ ਨੂੰ ਮੱਦੇਨਜ਼ਰ ਰੱਖ ਕੇ ਉਹਨਾਂ ਨੂੰ ਇੱਕ ਰੂਲ ਬਣਾ ਕੇ ਮੰਨਾਂਗੇ। ਕਿਉਂਕਿ ਇਹਦੇ ਵਿੱਚ ਫਿਰ ਉਹੀ ਗੱਲ ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਕੁਛ ਕੁ ਰੂਲਸ ਬਹੁਤ ਰਿਸਟ੍ਰਿਕਟਿਵ ਹੈ। ਫੋਰ ਐਗਜ਼ਾਮਪਲ ਵੀ ਜਿਸ ਤਰ੍ਹਾਂ ਇੱਕ ਬੱਚੇ ਨੂੰ ਇੱਕ ਸਟੂਡੈਂਟ ਇੱਕ ਵਾਰ ਹੀ ਇਲੈਕਸ਼ਨ ਕੰਟੈਸਟ ਕਰ ਸਕਦਾ, ਬਾਰ ਬਾਰ ਨਹੀਂ। ਸੋ ਇੱਥੇ ਉਹਨਾਂ ਦਾ ਹਰਜ ਸੀਗਾ JNU ਸਟੂਡੈਂਟਸ ਦਾ, ਜਦਕਿ ਆਲ ਓਵਰ ਇੰਡੀਆ ਯੂਨੀਵਰਸਿਟੀ ਦੇ ਸਟੂਡੈਂਟਸ ਦਾ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਵੀ ਕਹਿਣਾ ਕਿ ਇੱਕ ਵਾਰ ਹੀ ਕਿਉਂ, ਅਗਰ ਬੱਚਾ ਅੱਛੀ ਤਰ੍ਹਾਂ ਕੰਮ ਕਰ ਰਿਹਾ ਹੈ ਬਹੁਤ ਵਧੀਆ ਕੰਮ ਕਰ ਰਿਹਾ ਤਾਂ ਉਹਨੂੰ ਦੁਬਾਰਾ ਵੀ ਮੌਕਾ ਮਿਲਣਾ ਚਾਹੀਦਾ। ਸੋ JNU ਦੇ ਵਿੱਚ 4 ਸਾਲ ਤੋਂ ਬਾਅਦ 2012 ਦੇ ਵਿੱਚ ਲਿੰਗਡੋ ਕਮੇਟੀ ਦੀਆਂ ਗਾਈਡਲਾਈਨਸ ਨੂੰ ਸੁਪਰੀਮ ਕੋਰਟ ਵੱਲੋਂ ਰਿਵਾਈਜ਼ ਕਰਕੇ ਕੁਛ ਰਿਲੈਕਸੇਸ਼ਨ ਸਟੂਡੈਂਟਸ ਨੂੰ ਦਿੱਤੀਆਂ ਗਈਆਂ ਸੀ, ਜਿਵੇਂ ਕਿ ਏਜ ਲਿਮਿਟ ਦੇ ਵਿੱਚ, ਜਿਵੇਂ ਕਿ ਉਹਨਾਂ ਨੂੰ ਰਿਲੈਕਸੇਸ਼ਨ ਦਿੱਤੀ ਗਈ ਸੀ ਕਿ ਇੱਕ ਤੋਂ ਜ਼ਿਆਦਾ ਟਾਈਮ ਵੀ ਬਾਹਰ ਵੀ ਬੱਚਾ ਕੰਟੈਸਟ ਕਰ ਸਕਦਾ ਇਲੈਕਸ਼ਨ। ਸੈਕਿੰਡ ਐਗਜ਼ਾਮਪਲ ਹੈ ਇੱਕ ਰਿਟ ਪਟੀਸ਼ਨ ਜੋ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਪੰਜਾਬ ਯੂਨੀਵਰਸਿਟੀ ਦੇ ਇੱਕ ਸਟੂਡੈਂਟ ਵੱਲੋਂ ਦਾਇਰ ਕੀਤੀ ਗਈ ਸੀ। NSUI ਨੂੰ ਬਿਲੋਂਗ ਕਰਦਾ ਸੀ ਉਹ ਸਟੂਡੈਂਟ ਜੋ ਇਲੈਕਸ਼ਨ ਕੰਟੈਸਟ ਕਰਨਾ ਚਾਹੁੰਦਾ ਸੀ, ਬਟ ਉਹ ਇੱਕ ਕੇਸ ਦੇ ਵਿੱਚ ਔਨ ਟ੍ਰਾਇਲ ਸੀਗਾ, ਇਸ ਕਰਕੇ ਉਹਦੀਆਂ ਨੋਮੀਨੇਸ਼ਨਸ ਨੂੰ ਰਿਜੈਕਟ ਕਰ ਦਿੱਤਾ ਗਿਆ। ਸੋ ਹੀ ਮੂਵਡ ਹਾਈ ਕੋਰਟ, ਉੱਥੇ ਉਹ ਇੱਕ ਰਿਟ ਪਟੀਸ਼ਨ ਦਾਇਰ ਕਰਦਾ ਹੈ ਅਤੇ ਹਾਈ ਕੋਰਟ ਦਾ ਵੀ ਫੈਸਲਾ ਇਹੀ ਆਉਂਦਾ ਹੈ ਕਿ ਜਿੰਨੀ ਦੇਰ ਤੱਕ ਟ੍ਰਾਇਲ ਚੱਲਦਾ ਹੈ ਉਨੀ ਦੇਰ ਤੱਕ ਬੱਚਾ ਡਿਸਕੁਆਲੀਫਾਈਡ ਹੈ, ਉਹ ਨੋਮੀਨੇਸ਼ਨ ਨਹੀਂ ਭਰ ਸਕਦਾ। ਹਾਂ, ਅਗਰ ਉਹ ਟ੍ਰਾਇਲ ਖਤਮ ਹੋਣ ਤੋਂ ਬਾਅਦ ਬਰੀ ਹੋ ਜਾਂਦਾ ਹੈ ਤਾਂ ਉਹ ਕੁਆਲੀਫਾਈਡ ਹੋ ਜਾਏਗਾ। ਸੋ ਇੱਥੇ ਗੱਲ ਲੱਗਦੀ ਹੈ ਕਿ ਸਟੂਡੈਂਟ ਦਾ ਕਰੀਅਰ ਖਰਾਬ ਹੋਣਾ, ਉਹਦੇ ਉਹ ਕੀਮਤੀ ਸਾਲ ਖਰਾਬ ਹੋਣੇ, ਕਿਉਂਕਿ ਆਪਣੇ ਜਿੰਨੀ ਦੇਰ ਤੱਕ ਕੋਰਟ ਦਾ ਫੈਸਲਾ ਨਹੀਂ ਆ ਜਾਂਦਾ, ਕੇਸ ਸੋਲਵ ਨਹੀਂ ਹੋ ਜਾਂਦਾ, ਉਨੀ ਦੇਰ ਤੱਕ ਪਤਾ ਨਹੀਂ ਲੱਗ ਸਕਦਾ ਕਿ ਉਹ ਕਸੂਰਵਾਰ ਸੀ ਜਾਂ ਨਹੀਂ ਸੀ। ਸੋ ਅਗਰ ਉਹ ਕਸੂਰਵਾਰ ਨਹੀਂ ਨਿਕਲੇ ਤਾਂ ਉਹਨਾਂ ਦਾ ਤਾਂ ਬਹੁਤ ਕੀਮਤੀ ਸਮਾਂ ਜੋ ਸਟੂਡੈਂਟ ਆਪਣੀਆਂ ਸਟੂਡੈਂਟ ਇਲੈਕਸ਼ਨ 'ਚ ਆ ਕੇ ਲੀਡਰਸ਼ਿਪ ਸਕਿੱਲਸ ਟੈਸਟ ਕਰਨ ਦਾ ਔਰ ਇੰਪਰੂਵ ਕਰਨ ਦਾ ਸੀ, ਉਹ ਤਾਂ ਉਹਨਾਂ ਦੇ ਹੱਥੋਂ ਖੁੰਝ ਜਾਂਦਾ। ਸੋ ਇਹ ਐਗਜ਼ਾਮਪਲਸ ਤੋਂ ਪਤਾ ਲੱਗਦਾ ਕਿ ਸਟੂਡੈਂਟਸ ਇੰਨੇ ਖੁਸ਼ ਨਹੀਂ ਆ ਇਹਨਾਂ ਰਿਕਮੈਂਡੇਸ਼ਨਸ ਦੇ ਨਾਲ,
क्योंकि एक होर एग्जाम्पल ये मैं अपने वालों देना चाहनी हाँ, जिमें कि एक गाइडलाइन कहती है कि सिर्फ 5,000 रुपया तुसी इलेक्शन कंपेन ते खर्च कर सकते हैं, जो कि प्रैक्टिकल नहीं लगता, क्योंकि अगर 10 दिन तक भी एक इलेक्शन कंपेन एक स्टूडेंट की चल रही है तो उहदे नाल अगर 10-12 बंदे या 10-12 इंसान उहदे नाल जो स्टूडेंट है वह कंपेन दे विच उहदे नाल हैल्प कर रहे हैं, जबकि यूनिवर्सिटियां दे विच 10-12 नहीं ज्यादा बच्चे नाल हुंदे आ इलेक्शन कंपेन च हैल्प करन दे लई, तां उत्थे 5,000 दे विच मेरे लिए सारा कुछ संभव नहीं है, खर्चा इस तो वध जाएगा ही जाएगा, क्योंकि टेंट लगाने आ, माइक भी चाहिदा आ, बच्चों दे नाल इंटरैक्शन करनी है, चाह पानी नाश्ते का खर्चा भी हुंदा, सो 5,000 बहुत घट अमाउंट है, इन्ने दे विच इट इज़ नॉट प्रैक्टिकली पॉसीबल भी इन्ने के विच ही इलेक्शन कंपेन नू संभव किया जा सके। एक होर रिकमेंडेशन जो कि कहती है कि 75% अटेंडेंस मैंडेटरी है, वह एक फिर प्रैक्टिकली पॉसीबल नहीं लगती, क्योंकि यूनिवर्सिटियां दे विच एक कल्चर हुंदा है जिथे बच्चे सैल्फ स्टडी, सैल्फ एक्सप्लोरेशन, लाइब्रेरीज दे विच बह के पढ़ना, बाहर जाके होर जगह ते म्यूजियम्स या होर लाइब्रेरीज वड्डियां दे विच जाके अपनी चीज़ नू बहुत गहराई च पढ़ते हैं, सो क्लासरूम तक ही लिमिटेड नहीं है यूनिवर्सिटी की एजुकेशन। या आप एक होर एग्जाम्पल इतने कह सकते हैं कि जो स्पोर्ट्स वाला बच्चा होंदा वो या तो स्पोर्ट्स खेड सकदा या क्लासरूम च बैठ के पढ़ सकदा, सो उहदी क्लासरूम की एक्टिविटी आन जान बहुत घट हुंदा, जबकि स्पोर्ट्स के विच उहनूं ज़्यादा फोकस करना पैंदा है। सो इसे तरह जो बच्चे पोलिटिकली एक्टिव आ, जिहड़े बच्चों की वैलफेयर के लिए, स्टूडेंट वैलफेयर लिए ऑन कैंपस अपनिया अपने काम करते हैं, उन्होंने लिए ये फिजिबल नहीं है कि वह हर टाइम क्लासिज के विच ही बैठे रहन। अगर आपको नॉर्मली भी स्टूडेंट्स की अटेंडेंस देखी जाए यूनिवर्सिटीज़, तो हार्डली कोई बच्चे होंगे जिन्हों की इन्नी अटेंडेंस पूरी होंगी है, सो इट इज़ रियली बहुत इमप्रैक्टिकल बच्चों के लिए कि 75% अटेंडेंस भी होवे और तुसी पोलिटिकली एक्टिव भी होवो, स्टूडेंट वैलफेयर के विच एक्टिव भी होवो, बच्चों के विच थोड़ी सोनी रैपो बनी होवे और ताकि तुसी इलेक्शन जीत जाओ। सो इत्थे एक बड़ा नैगेटिव, इन्हां चीज़ां नूं काउंटर करन दे लई एक बहुत नैगेटिव ट्रेंड चलिया होया है कि यूनिवर्सिटियां दे विच डमी कैंडीडेट्स खड़े किए जा रहे हैं, जिहड़े सिर्फ और सिर्फ एक चेहरा हुंदे ने कि ठीक है इस बंदे की अटेंडेंस भी पूरी है, गल्लां बातां च भी ठीक है, साऊ जिहा है, घट बोलता है, फाइन इहनूं खड़ा कर दो, जबकि उहदे पिछे मेन जो पावर हुंदी है वह किसी होर दे कोल हुंदी है, वह बंदा अगे क्यों नहीं खड़ा हो सकता हुंदा, क्योंकि उहदी अटेंडेंस पूरी नहीं हुंदी। सो इस कमेटी की इफेक्टिवनेस इज अंडर सीरियस स्क्रूटनी। अगर आप ऑन कैंपस देखिए तो बहुत इदियां रिकमेंडेशंस आ जिन्हां नूं स्टूडेंट फॉलो नहीं करते और यूनिवर्सिटीज़ वालों भी इनियां फॉलो नहीं होंदियां। फॉर एग्जाम्पल जो इहदे च रिकमेंडेशन दी गई है कि लीडरशिप प्रोग्राम बच्चों के लिए ऑर्गेनाइज करने चाहिए, उदा दी यूनिवर्सिटियां च कितें भी या कॉलेजेस च कितें भी नहीं दिखते कि यूनिवर्सिटी वालों एफर्ट्स पाई जा रही कि बच्चों के अच्छी लीडरशिप स्किल्स आन और बच्चे अच्छे लीडर बन के बाहर निकल के आन। रादर पंजाब दे विच इट्स अ डिफरेंट सिनेरियो, पंजाब दे कॉलेजेस यूनिवर्सिटीज दे विच इलेक्शंस ही 37 सालों तो बैन है। हालांकि पोलिटिकल पार्टियां पिछले कई दहाकों तो अपने मैनीफेस्टोस दे विच लगातार वादा करदियां आ रही ने जो उन्होंने कभी पूरा नहीं किया कि वह पंजाब दे विच स्टूडेंट इलेक्शंस करवाउणगे। इन्हां सब गल्लां तो पता लगता है कि समय दे अकॉर्डिंगली इन्हां रिकमेंडेशंस दे विच कुछ चेंजेस की जरूरत है, क्योंकि अगर आप यूनिवर्सिटियां दे विच बहुत बेसिक लैवल ते आके देखिए तो एट द ग्रासरूट लैवल एक तरह नाल तजियां उड रही ने इन्हां रिकमेंडेशंस दियां, क्योंकि प्रैक्टिकली इम्पॉसिबल लगदियां ने। फॉर एग्जाम्पल जिस तरह सिर्फ बच्चों 10 दिन का ही टाइम दिता जाता है इलेक्शन कंपेन करन दा, और नाल दी नाल इत्थे गल ये है कि यूनिवर्सिटियां दे विच बच्चे इन्ने मौजूद ही नहीं हुंदे। अगर तुसी यूनिवर्सिटियां दी आपां एवरेज कढ के देखिए अटेंडेंस दी, तां सिर्फ 35-40% अटेंडेंस बच्चों की हुंदी है, अदरवाइज बच्चे या घर गए हुंदे ने या अपना किते बाहर स्टडी कर रहे हुंदे ने अपने घरां दे विच बैठ के या पीजी दे विच बैठ के। सो जो इलेक्शन कॉन्टेस्ट करदे आ स्टूडेंट्स, उन्हां लई उन्हां सारे बच्चों तक पहुंचना बहुत मुश्किल हो जाता है, दे नीड टाइम। की ये रिकमेंडेशंस एट द ग्रासरूट लैवल इन द कॉलेजेस एंड यूनिवर्सिटीज़ दे विच फॉलो हो रही है कि नहीं फॉलो हो रही है? जो तो एलिजिबिलिटी क्राइटीरिया वाली गल्लां है कि नॉमीनेशन उही फाइल कर सकता जिहदी उम्र मैच हुंदी है, जिहदे ते कोई क्रिमिनल रैकेट नहीं है, जिहदे ते अटेंडेंस पूरी है जिहदी, सो इहो जिहा क्राइटीरिया तो मैचअप हो रहा है बिकॉज स्टूडेंट हैव फाउंड आउट अनदर वे। बट ऑन द अदर साइड जिहड़ियां ये गल्लां ने कि स्टूडेंट इलेक्शंस दे विच तुसी बच्चियां नू किसी भी तरह इंटीमीडिएट करके या किसी भी होर लालच दे के
ਉਹਨਾਂ ਤੋਂ ਵੋਟਾਂ ਨਹੀਂ ਲੈ ਸਕਦੇ। ਇਹ ਚੀਜ਼ਾਂ ਹਜੇ ਵੀ ਚੱਲ ਰਹੀਆਂ ਨੇ। ਬਹੁਤ ਵੱਡੇ ਵੱਡੇ ਸੋ ਕਾਲਡ ਕਲਚਰਲ ਇਵੈਂਟਸ ਕੀਤੇ ਜਾਂਦੇ ਆ, ਅਖਾੜੇ ਲਗਾਏ ਜਾਂਦੇ ਆ ਬਹੁਤ ਵੱਡੇ ਵੱਡੇ। ਫੋਰ ਐਗਜ਼ਾਮਪਲ ਪੰਜਾਬ ਦੇ ਵਿੱਚ ਸਿੰਗਰਸ ਨੂੰ ਬੁਲਾ ਕੇ ਉਹਨਾਂ ਦੇ ਅਖਾੜੇ ਲਾ ਕੇ ਇੱਕ ਕਲਚਰਲ ਇਵੈਂਟ ਕਹਿ ਕੇ ਆਪਣੀ ਪਾਰਟੀਜ਼ ਦੇ ਬੋਰਡ ਜਾਂ ਆਪਣੀ ਪਾਰਟੀਜ਼ ਦੇ ਚਿਹਰੇ ਅੱਗੇ ਰੱਖ ਕੇ ਵੋਟਾਂ ਬਟੋਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਔਰ ਜਿੱਥੋਂ ਤੱਕ ਮੈਨੂੰ ਲੱਗਦਾ ਕਿ ਪੋਲੀਟੀਕਲ ਪਾਰਟੀਜ਼ ਜੋ ਵੱਡੀਆਂ ਨੇ ਉਹਨਾਂ ਦੀ ਇਨਫਲੂਐਂਸ ਵੀ ਬੈਕਡੋਰ ਤੋਂ ਸਟੂਡੈਂਟ ਪੋਲੀਟਿਕਸ ਦੇ ਉੱਤੇ ਹੈਗੀ ਹੀ ਹੈਗੀ ਹੈ। ਬਿਕੋਜ਼ ਬਹੁਤ ਪੈਸਾ ਅੱਜ ਦੇ ਟਾਈਮ 'ਚ ਵੀ ਇਲੈਕਸ਼ਨਾਂ ਦੇ ਉੱਤੇ ਖਰਚਿਆ ਜਾ ਰਿਹਾ, ਚਾਹੇ ਲਿੰਡੋ ਕਮੇਟੀ ਦੀ ਰਿਕਮੈਂਡੇਸ਼ਨ 5,000 ਦੇ ਲਿਮਿਟ ਕਰਦੀ ਹੈ ਪਰ ਉਹਨੂੰ ਫੋਲੋ ਨਹੀਂ ਕੀਤਾ ਜਾ ਰਿਹਾ। ਸੋ ਲਿੰਡੋ ਕਮੇਟੀ ਦੀ ਫਾਰਮੇਸ਼ਨ ਤਾਂ ਸੁਪਰੀਮ ਕੋਰਟ ਵੱਲੋਂ ਇਸ ਕਰਕੇ ਕੀਤੀ ਗਈ ਸੀ ਕਿ ਯੂਨੀਵਰਸਿਟੀਜ਼ ਜਾਂ ਕਾਲਜ ਕੈਂਪਸਿਸ ਦੇ ਵਿੱਚ ਸਟੂਡੈਂਟ ਪੋਲੀਟਿਕਸ ਦੇ ਨਾਲ ਜੁੜੀ ਹੋਈ ਜੋ ਕ੍ਰਿਮੀਨਲਾਈਜੇਸ਼ਨ ਹੈ, ਜੋ ਉਹਦੇ ਅੰਦਰ ਮਸਲ ਐਂਡ ਮਨੀ ਪਾਵਰ ਦਾ ਯੂਜ਼ ਕੀਤਾ ਜਾਂਦਾ ਹੈ, ਨਜਾਇਜ਼ ਖਰਚਾ ਕੀਤਾ ਜਾਂਦਾ ਹੈ, ਬੱਚਿਆਂ ਦਾ ਨੁਕਸਾਨ ਹੁੰਦਾ ਪੜ੍ਹਾਈ ਦਾ, ਇਹਨਾਂ ਚੀਜ਼ਾਂ ਨੂੰ ਕੰਟਰੋਲ ਕਰਨ ਦੇ ਲਈ ਇੱਕ ਕਮੇਟੀ ਬਣਾਈ ਗਈ ਸੀ। ਬਟ ਅਗਰ ਆਪਾਂ ਦੇਖੀਏ ਪ੍ਰੈਕਟੀਕੈਲਿਟੀ ਦੇ ਵਿੱਚ ਤਾਂ ਇਸ ਕਮੇਟੀ ਦੀ ਇਫੈਕਟਿਵਨੈਸ ਯੂਨੀਵਰਸਿਟੀਆਂ ਦੇ ਵਿੱਚ ਕਾਲਜਸ ਦੇ ਵਿੱਚ ਬਹੁਤ ਘੱਟ ਨਜ਼ਰ ਆਉਂਦੀ ਹੈ। ਸਟੂਡੈਂਟਸ ਨੇ ਆਪਣੇ ਅਲੱਗ ਰਾਸਤੇ ਬਣਾ ਲਏ ਆ ਪੋਲੀਟੀਕਲ ਕੰਪੇਨਸ ਨੂੰ ਕੈਰੀ ਫਾਰਵਰਡ ਕਰਨ ਦੇ ਲਈ, ਔਰ ਯੂਨੀਵਰਸਿਟੀ ਕੈਂਪਸਿਸ ਤੋਂ ਬਾਹਰ ਤੱਕ ਵੀ ਕੰਪੇਨ ਕੀਤੀ ਜਾਂਦੀ ਹੈ। ਸੋ ਇਹਨਾਂ ਚੀਜ਼ਾਂ ਨੂੰ ਤਾਂ ਕਿ ਫਿਊਚਰ ਲੀਡਰਸ਼ਿਪ ਆਪਣੀ ਵਧੀਆ ਆ ਸਕੇ, ਵਟ ਆਈ ਥਿੰਕ ਇਜ਼ ਕਿ ਇਹਨਾਂ ਰਿਕਮੈਂਡੇਸ਼ਨਸ ਦੇ ਵਿੱਚ ਰੈਗੂਲਰ ਚੇਂਜ ਲੈ ਕੇ ਆਉਣ ਦੀ ਜ਼ਰੂਰਤ ਹੈ, ਬਦਲਦੇ ਹੋਏ ਹਾਲਾਤਾਂ ਨੂੰ ਧਿਆਨ 'ਚ ਰੱਖਦੇ ਹੋਏ।